यार क्यों हूँ इदा करी जाते हो आहो भाई भी नहीं चले सकता तो रहला मैं कहना सही भी टाइम है वा मैनू सामने छड़ जाओ भाई चलो लो जी साडी गड्डी गुड्डी इस टाइम रेडी आ ठीक आ शैंपी दी रेडी हाँ शैंपी दी रेडी अज तो शरोज भाई दी मावां नहीं फड़ियां जानियां हैं अज लाहौर चलिया तो चिट्टा कुर्ता पजामा है बस वो कैमो जैकेट नहीं है हाँ हाँ ਅਸੀਂ ਸਾਹਮਣੇ ਬਾਈ ਪਹੁੰਚਣ ਲੱਗੇ ਅਸੀਂ ਗੱਡੀ ਲੈ ਕੇ ਆਓ ਯਾਰ ਉਹ ਸਲਾਮ ਤੂੰ ਆ ਜਾ ਹਜੇ ਨਾ ਬਹਿ ਉਹ ਡੱਬਾ ਫੜ ਲਿਆਈ ਨਾਲੇ ਯਾਰ ਡੱਬਾ ਕਿਹੜਾ ਉਹ ਰਹਿਣ ਤੋਂ ਕਹਿੰਦਾ ਨਹੀਂ ਆਇਆ ਹਾਂ
ਹਾਂਜੀ ਸ਼ਰੋਜ ਭਾਈ ਮਾਲਟੇ ਲੈ ਆ ਰਹੇ ਆ ਕੀ ਬਾਤ ਆ ਜੀ। ਲਓ ਜੀ ਮਾਲਟੇ ਲੈ ਲਏ ਆਪਾਂ ਤੇ ਹੁਣ ਲਾਹੌਰ ਚੱਲੇ ਸੀਗੇ ਯਾਰ बिस्मिल्लाह जी बिस्मिल्लाह सोहने वालेकुम अस्सलाम भाई बड़े की हाल जे ਅਲਹਮਦੁਲਿਲਾ ਭਾਈ ਕੋਲ ਪਹੁੰਚ ਆਏ ਆ ਅਸੀਂ ਦੇਖ ਸਕਦੇ ਮੇਰੇ ਬੈਕ ਸਾਈਡ ਤੇ ਵੇਟੀ ਠੀਕ ਆ ਤੇ ਬਹੁਤ ਵਧੀਆ ਲੱਗਾ ਇੱਥੇ ਆਏ ਆ ਪਹੁੰਚ ਗਏ ਹੈ ਚਲੋ ਜੀ ਭਾਈ ਲਓ ਜੀ ਆਪਾਂ ਜਾਏ ਹੈਗੇ ਜੀ ਲਾਹੌਰ ਠੀਕ ਆ ਵੱਡੇ ਬਾਈ ਦੇ ਕੋਲ ਆਏ ਹੋਗੇ ਆ ਯਾਰ ਆ ਵੇਖੋ ਅਸੀਂ ਹੈਗੇ ਬਾਈ ਸਮਾਨ ਵਾਸਤੇ ਯਾਰ ਤੁਸੀਂ ਕਿੱਥੇ ਹੈ ਉਹ ਬਹੁਤ ਤੁਸੀਂ ਵੀਡੀਓ ਵਾਸਤੇ ਚਲੋ ਚਲੋ ਭਾਈ ਲਓ ਜੀ ਪਾ ਗਏ ਆ ਠੀਕ ਆ ਤੇ ਬਹੁਤ ਵਧੀਆ ਲੱਗਦਾ ਪਿਆ ਖਰੀਦ ਨਾਲ ਤੇ ਲਾਈਟ ਆਏ ਹੈਗੇ ਤੇ ਬੰਦ ਆ ਲਾਈਟ ਆ ਵੀ ਖਲੋਤਾ ਜੀ ਇੱਕ ਪੁਰਾਣਾ ਮਾਡਲ ਛੋਟੀ ਟੈਂਕੀ ਹੈ ਛੋਟਾ ਇੰਜਣ ਬੜੀਆਂ ਸਾਈਡਾਂ ਮੈਟਕਾਂ ਹੈ ਕਿਆ ਬਾਤ ਲਓ ਜੀ ਪਹੁੰਚ ਆਏ ਜੀ ਆਪਣੇ ਬਾਈ ਵੱਡੇ ਘਰ ਠੀਕ ਆ ਲਾਹੌਰ ਤੇ ਬਾਕੀ ਲਾਈਟ ਸ਼ਾਈਟ ਬੰਦ ਆ ਬਾਕੀ ਬਾਈ ਉਹਨਾਂ ਤੁਹਾਨੂੰ ਕਮਰੇ ਦਿਖਾਉਣੇ ਸੀ ਆਪਾਂ ਹੁਣ ਲਾਈਟ ਬੰਦ ਆ ਲਾਈਟ ਆਏਗੀ ਤੁਹਾਨੂੰ ਫੇਰ ਦਿਖਾਵਾਂਗੇ ਬਹੁਤ ਵਧੀਆ ਲੱਗਾ ਲਾਹੌਰ ਤੋਂ ਸਫ਼ਰ ਸਾਡਾ ਬਹੁਤ ਅੱਛਾ ਰਿਹਾ ਜੀ ਭਾਈ ਚਲੀਏ ਬਾਹਰ ਸੈਰ ਸਪਾਟਾ ਕਰਨ ਲਓ ਜੀ ਬਾਹਰ ਚਲੇ ਜੀ ਸੈਰ ਸਪਾਟਾ ਕਰਨ ਮੈਂ ਤੇ ਸ਼ਰੋਜ਼ ਭਾਈ ਤੇਰਾ ਕਿ ਸੀਗਾ ਕਲੋਨੀ ਦੇਖ ਲਈਏ ਕਿ ਨਹੀਂ